पंजाब सरकार वालों पंजाबी भाषा एक्ट नूं सख्ती नाल लागू करन लई राज भाषा कमीशन बनाया जाएगा। इसे दे नाल ही पुस्तक सभ्याचार नूं हुलारा देन लई लाइब्रेरी एक्ट दा आर्डिनेंस जारी करन दे नाल नौजवानां नूं सेहत दी चेतक लगाउण लई खेड मैदानां दे नाल लाइब्रेरियां भी बनाईआं जाणगीआं। इह गल सिख्या उचेरी सिख्या अते भाषावां बारे मंत्री प्रगट सिंह ने प्रेस दिहाड़े मौके पंजाब ते चंडीगढ़ जर्नलिस्ट यूनियन वालों पंजाबी लेखक सभा अते पंजाब कला परिषद दे सहयोग नाल पंजाब कला भवन विखे पंजाबी भाषा अते पत्रकारी नूं चुनौतियां विषय ते करवाई विचार चर्चा दौरान संबोधन करदिआं कही कौमी प्रेस दिहाड़ा बना रहे पंजाब ते चंडीगढ़ दी जर्नलिस्ट यूनियन दे प्रधान साहब ते पत्रकारिता नाल जुड़ियां वो शख्सियतां जिन्हां ने अपना पत्रकारी दा रोल बाखूबी निभा भी रहे हैं ते आउण वाली जिहड़ी नवीं पीढ़ी है उन्हां नूं गाइड भी कर रहे हैं। मैं सब तो पहला तो तुहाडा सारिआं दा धन्नवाद करदा। वैसे तो जिहड़ा इह डेमोक्रेसी आ इक बड़ा वधिया नमूना जे इहदे चारे पिल्लर जिहड़े उह अपनी अपनी जगह ते ठीक काम करन। पर जदों जिन्नी क मैनूं गल समझ आउंदी आ जदों इस हर प्रोफैशन दे विच मैं झात मार के देखदा तां उहदे विच जिहड़ा किरदार है उहदे जदों पिछोकड़ तक जाने आ तां उत्थे किते ना किते थोड़ा डगमगाउंदा होया अज दा साडा किरदार है। उहदियां समस्यावां ते कारण कई हैगे क्योंकि जिथे कई चीज़ां जिदा कहिंदे हुंदे ना किसे नूं मां वासी किसे नूं सुआदी क्योंकि जदों दे असीं ग्लोबलाइज विलेज दा हिस्सा बने आ उहदे विच चंगीआं चीज़ां भी बहुत आईआं ते माड़ीआं चीज़ां भी बहुत आईआं। वैसे तां हर पहलू दीआं माड़ीआं भी हुंदीआं ते चंगीआं भी हुंदीआं लेकिन ये जिहड़ी हुण दी रोज़मर्रा दी जिहड़ी जिंदगी आ उहदे विच साडी मैनूं लगदा जिंदगी दा बहा जिहड़ा आ जिहड़ा फ्लो आ उह इन्ना कु तेज़ हो गया उहदे विच असीं सारे ही बहि गए। ऐ लगन लग पिया भी जिद्दां पता नहीं इह कल नूं चढ़ना कि नहीं चढ़ना इह खत्म होना कि नहीं होना। उह मैनूं लगदा जिहड़ा पंजाबियां दे हिस्से जिहड़ी एक नॉर्मल पेस की जिंदगी सी वो असी एक बड़ी स्पीड की पेस की जिंदगी ते अपने आप नूं कन्वर्ट कर लिया ते उहदे जिहड़े रिजल्ट आ वो प्योरली कमर्शियल वो साडे सामने आउंदे साडी सोसाइटी दे। वैसे तो हिंदुस्तान दे विच जदों जदों भी जिन्हें जिन्हें भी जो किया वो पंजाब तो शुरू होया पंजाबीयत तो शुरू होया क्योंकि जिन्हें भी आपां लड़ाइयां लड़ियां चाहे मुगलों नाल मंगोलियन नाल बेसिकली हब तो आ ही रहा तो वो सब हब दे विच असी जनैटिकली भी कई चीज़ां साडियां मिक्स हो गई। लेकिन इस समय दे विच ये जिहड़ियां चुनौतियां आ ये होर भी वड्डियां क्योंकि अज जिथे आपां करतार सिंह सराभा नूं याद करदे हां क्योंकि उन्हां दा शहीदी दिहाड़ा उन्हां दे नाल छे जिहड़े उन्हां दे साथी लाहौर जेल दे विच उन्हां नूं शहीद किया गया सी शहीद जगत सिंह बख्शीश सिंह शहीद सुरायण सिंह छोटा ते सुरायण सिंह वड्डा शहीद हरनाम सिंह ते शहीद विष्णु गणेश पिंगले वो साढ़े हमेशा ही चानण मुनारे भी है ते साढ़े लिए हमेशा प्रेरणा का स्रोत भी है। गल कहनी बड़ी सौखी है लेकिन उहदे ते चलना वो उन्ना ही औखा भी हैगा।
ਜਿੱਦਾਂ ਆਪਣੇ ਕਹਿੰਦੇ ਨਾ ਵੀ ਚੈਰਿਟੀ ਬਿਗਨਸ ਐਟ ਹੋਮ, ਕਿਉਂਕਿ ਭਗਤ ਸਿੰਘ ਤਾਂ ਹਰ ਕੋਈ ਚਾਹੁੰਦਾ ਪਰ ਚਾਹੁੰਦਾ ਗੁਆਂਢੀਆਂ ਦੇ ਘਰ ਆ, ਆਪਣੇ ਘਰ ਨਹੀਂ ਚਾਹੁੰਦਾ, ਕਿਉਂਕਿ ਇਹਨੇ ਸਮੱਸਿਆਵਾਂ ਵੀ ਬਹੁਤ ਲੈ ਕੇ ਆਉਣੀਆਂ। ਮੈਂ ਖੇਡਾਂ ਦੀ ਦੁਨੀਆ ਤੋਂ ਆਇਆ ਸੀ ਕਿਉਂਕਿ ਇੱਕ ਛੋਟੇ ਜਿਹਾ ਜ਼ਿਮੀਂਦਾਰ ਪਰਿਵਾਰ ਤੋਂ, ਅਤੇ 17 ਸਾਲ ਦੀ ਉਮਰ 'ਚ, ਮੈਂ 17.5 ਸਾਲ ਦੀ ਉਮਰ ਦੇ ਵਿੱਚ ਮੈਨੂੰ ਪਹਿਲੀ ਵਾਰੀ ਜਿਹੜਾ ਉਹ ਇੰਡੀਆ ਦੀ ਟੀਮ ਦੇ ਵਿੱਚ ਜਾਣ ਦਾ ਮੌਕਾ ਮਿਲ ਗਿਆ, ਉਹ ਵੀ ਮੈਂ ਸਮਝਦਾ ਕਿ ਬਾਈ ਚਾਂਸ ਹੀ ਸੀਗਾ। ਅਤੇ ਹੌਲੀ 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 ਉਦੋਂ ਤੋਂ ਭੱਜ ਕੇ ਅੱਜ ਤੱਕ, ਕਿਉਂਕਿ ਹੁਣ ਮੈਂ 56 ਕੁ ਦਾ ਹੋ ਗਿਆ, 57ਵਾਂ ਜਾ ਰਿਹਾ, ਮੈਨੂੰ ਲੱਗਦਾ 40 ਕੁ ਸਾਲ ਹੋ ਗਿਆ, ਕਦੀ ਬਾਲ ਮਗਰ ਭੱਜਣ ਲੱਗ ਪਏ। ਫਿਰ ਮੈਂ 5-7 ਨੌਕਰੀਆਂ ਕਰ ਲਈਆਂ, ਪੁਲਿਸ 'ਚ ਹੋ ਗਿਆ, ਡਾਇਰੈਕਟਰ ਸਪੋਰਟਸ ਹੋ ਗਿਆ, ਉਦੋਂ ਪਹਿਲਾਂ ਰੇਲਵੇ ਸੀ, ਏਅਰ ਇੰਡੀਆ ਸੀ, ਅਤੇ ਹਰ ਜਗ੍ਹਾ ਕੁਛ ਨਾ ਕੁਛ, ਅਤੇ ਹਰ ਜਗ੍ਹਾ ਤੋਂ ਕੁਛ ਨਾ ਕੁਛ ਸਿੱਖਣ ਦਾ ਮੌਕਾ ਮਿਲਿਆ, ਕਿਉਂਕਿ ਖੇਡਾਂ ਦੀ ਦੁਨੀਆ ਕਰਕੇ ਦੁਨੀਆ ਵੀ ਦੇਖਣ ਦਾ ਮੌਕਾ ਮਿਲ ਗਿਆ, ਅਤੇ ਉਹਨਾਂ ਤੋਂ ਸਿੱਖਣ ਦਾ ਬਹੁਤ ਕੁਛ ਮੌਕਾ ਮਿਲਿਆ। ਕਿਉਂਕਿ ਇਹ ਵੀ ਮੈਨੂੰ ਲੱਗਦਾ ਕਿ ਇੱਕ ਐਜੂਕੇਸ਼ਨ ਦਾ ਪਾਰਟ ਹੈ, ਜਦੋਂ ਤੁਸੀਂ ਅਲੱਗ ਅਲੱਗ ਸੁਸਾਇਟੀ ਦੇ ਵਿੱਚ ਦੀ ਵਿਚਰਦੇ ਹਾਂ ਅਤੇ ਅਲੱਗ ਅਲੱਗ ਸੁਸਾਇਟੀ ਤੋਂ ਕੁਛ ਬਹੁਤ ਕੁਛ ਜਿਹੜਾ ਉਹ ਸਿੱਖਦੇ ਹਾਂ। ਅਤੇ ਜਿਹੜੀਆਂ ਚੰਗੀਆਂ ਜਿਹੜੀਆਂ ਸੁਸਾਇਟੀਜ਼ ਹੈ ਉਹ ਹਮੇਸ਼ਾ ਸਾਫ਼ ਸੁਥਰੀ ਗੱਲ। ਮੈਨੂੰ ਇੱਕ ਵਾਰੀ ਯਾਦ ਹੈ ਮਾਣਕ ਸਾਹਿਬ, ਮੈਂ ਹੋਲੈਂਡ ਇੱਕ ਟੂਰਨਾਮੈਂਟ 'ਤੇ ਗਿਆ ਸੀ ਅਤੇ ਉੱਥੇ ਇੱਕ ਲੇਡੀ, ਉੱਥੇ ਲੁਧਿਆਣੇ ਤੋਂ ਗਰੇਵਾਲ ਹੈਗੇ, ਉਹਨਾਂ ਦੇ ਉੱਥੇ ਰੈਸਟੋਰੈਂਟ ਸੀਗੇ, ਇੱਕ ਹੋਲੈਂਡ ਦੀ ਲੇਡੀ ਉੱਥੇ ਰੋਜ਼ ਆਣ ਕੇ ਉਹਨਾਂ ਕੋਲ 1-2 ਘੰਟੇ ਬੈਠਦੀ ਹੁੰਦੀ ਸੀ, ਅਤੇ ਉਹਨੇ ਕੌਫੀ ਦਾ ਕੱਪ ਪੀਣਾ ਜਾਂ ਚਾਹ ਪੀਣੀ, ਅਤੇ ਮੈਂ ਉੱਦਾਂ ਹੀ ਉਹਦੇ ਨਾਲ ਗੱਲਾਂ ਗੁੱਲਾਂ ਕਰਨ ਲੱਗ ਪਿਆ, ਅਤੇ ਉਹ ਵੀ ਕਹਿਣ ਲੱਗੇ ਵੀ ਇਹ ਸਾਡਾ ਇਹਨਾਂ ਨਾਲ ਰਿਲੇਸ਼ਨ ਜਿਹੜਾ ਹੈ ਉਹ 10-15 ਸਾਲ ਹੋ ਗਏ ਆ, ਅਤੇ ਲੇਕਿਨ ਅੱਜ ਕੱਲ੍ਹ ਇਹ ਸਾਡੇ ਕੋਲੋਂ ਖਾਣਾ ਨਹੀਂ ਖਾਂਦੀ, ਖਾਣਾ ਇਹ ਉਹ ਪਰਲੇ ਰੈਸਟੋਰੈਂਟ ਤੋਂ ਖਾ ਕੇ ਆਉਂਦੀ ਆ, ਅਤੇ ਸਾਡੇ ਕੋਲ ਸਿਰਫ ਇੱਥੇ ਕਿਉਂਕਿ ਸਾਡੀ ਚੰਗੀ ਇਹ ਦੋਸਤ ਹੈ ਅਤੇ ਸਾਡੇ ਕੋਲ ਇਸ ਕਰਕੇ ਆਉਂਦੀ ਆ। ਮੈਂ ਕਿਹਾ ਜੇ ਸਾਡੀ ਮਾਨਸਿਕਤਾ ਦੇ ਹਿਸਾਬ ਨਾਲ ਦੇਖੀਏ, ਉਹ ਨਹੀਂ ਕਹਿਣਾ ਵੀ ਟਾਈਮ ਤਾਂ ਸਾਡਾ ਖਰਾਬ ਕਰਦੀ ਆ, ਅਤੇ ਜਦੋਂ ਪੈਸੇ ਦੇਣ ਵਾਲੀ ਵਾਰੀ ਆਉਂਦੀ ਤਾਂ ਫਿਰ ਗੁਆਂਢੀਆਂ ਦੇ, ਕਿਉਂਕਿ ਇੱਕ ਮਾਨਸਿਕਤਾ ਦੀ ਗੱਲ ਹੈ। ਅਤੇ ਜਦੋਂ ਮੈਂ ਪਹਿਲੀ ਵਾਰੀ ਨਿਊਜ਼ੀਲੈਂਡ ਗਿਆ ਅਤੇ ਉੱਥੇ ਜਿਹੜਾ ਕਮਰਸ਼ੀਅਲ ਹੋਟਲ ਸੀਗਾ, ਮੈਂ ਕਿਉਂਕਿ ਇੰਡੀਆ ਦੀ ਟੀਮ ਦਾ ਕੈਪਟਨ ਸੀਗਾ, ਅਤੇ ਕਿਸੇ ਵੀ ਕਮਰੇ ਨੂੰ ਤਾਲਾ ਹੈ ਨਹੀਂ ਸੀਗਾ, ਅਤੇ ਮੈਂ ਉਹਨਾਂ ਦੇ ਮੈਨੇਜਰ ਨੂੰ ਪੁੱਛਿਆ ਵੀ ਲੌਕ ਨਹੀਂ ਅਵੇਲੇਬਲ। ਪਹਿਲੀ ਗੱਲ ਤਾਂ ਉਹਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਵੀ ਇਹ ਲੌਕ ਕਿਉਂ ਪੁੱਛੀ ਜਾਂਦਾ, ਕਿਉਂਕਿ ਆਪਾਂ ਤਾਂ ਉਸ ਜਗ੍ਹਾ ਤੋਂ ਗਏ ਸੀ ਜਿੱਥੇ ਕਈ ਵਾਰੀ 2-2, 3-3 ਤਾਲੇ ਵੀ ਕਈ ਵਾਰੀ ਘੱਟ ਲੱਗਦੇ ਹੁੰਦੇ ਆ। ਸੋ ਸਾਡੀ ਸੁਸਾਇਟੀ ਦਾ ਜਿਹੜਾ ਨਜ਼ਰੀਆ, ਸਾਡੀ ਸੁਸਾਇਟੀ ਜਿਹੜੀ ਉਹਦੀ ਸੋਚ ਹੈ ਜਿਹੜੀ, ਉਹਦੇ ਵਿੱਚ ਕਮਰਸ਼ਲਾਈਜੇਸ਼ਨ ਇੰਨੀ ਕੁ ਆ ਗਈ ਕਿ ਉਸ ਵਹਾਅ ਦੇ ਵਿੱਚ ਪੋਲੀਟੀਸ਼ੀਅਨ ਵੀ ਬਹਿ ਗਿਆ, ਉਸ ਵਹਾਅ ਦੇ ਵਿੱਚ ਬਿਊਰੋਕਰੈਟ ਵੀ ਬਹਿ ਗਿਆ, ਉਹਦੇ ਵਿੱਚ ਜੁਡੀਸ਼ੀਅਲ ਸਿਸਟਮ ਵੀ ਬਹਿ ਗਿਆ, ਅਤੇ ਓਬਵੀਅਸਲੀ ਕਿਉਂਕਿ ਪੱਤਰਕਾਰੀ ਜਿਹੜੀ ਆ ਉਹ ਵੀ ਉਸ ਸੁਸਾਇਟੀ ਦਾ ਹੀ ਹਿੱਸਾ ਆ, ਅਤੇ ਕਿਤੇ ਨਾ ਕਿਤੇ ਉਹਦੀ ਉਸ ਵਹਾਅ ਦੇ ਵਿੱਚ ਜਿਹੜਾ ਬਹਿ ਗਿਆ, ਅਤੇ ਉਹਦਾ ਨੁਕਸਾਨ ਕੀ ਹੋਇਆ, ਨੁਕਸਾਨ ਸਾਡੇ ਸਾਰਿਆਂ ਦੇ ਸਾਹਮਣੇ। ਹੁਣ ਉਹਨੂੰ ਖੜ੍ਹਾ ਕਰਨ ਲਈ, ਕਿਉਂਕਿ ਪੰਜਾਬ ਕਿਸੇ ਦਾ, ਪੰਜਾਬੀ ਕਿਸੇ ਦੀ ਇਕੱਲੀ ਨਹੀਂ, ਪੰਜਾਬ ਕਿਸੇ ਦਾ ਇਕੱਲਾ ਨਹੀਂ, ਆਪਣਾ ਸਾਰਿਆਂ ਦਾ ਸਾਂਝਾ, ਔਰ ਉਹਦੇ ਵਿੱਚੋਂ ਸਭ ਤੋਂ ਵੱਧ ਰੋਲ ਜਿਹੜਾ ਉਹ ਪੰਜਾਬੀ ਪੱਤਰਕਾਰਾਂ ਦਾ, ਪੰਜਾਬੀ ਪੱਤਰਕਾਰਤਾ ਦਾ ਬਹੁਤ ਵੱਡਾ ਰੋਲ ਹੈ। ਮੈਂ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਕਈ ਵਾਰੀ ਸਰਕਾਰਾਂ ਜਦੋਂ ਗੂੰਗੀਆਂ ਬੋਲੀਆਂ ਹੁੰਦੀਆਂ ਅਤੇ ਤੁਸੀਂ ਹੁੱਜਾ ਮਾਰਦੇ ਆ ਵੀ ਆਹ ਕੰਮ ਠੀਕ ਕਰਨ ਦੀ ਜ਼ਰੂਰਤ ਹੈ, ਔਰ ਜਿਹੜੀ ਗੱਲ ਡੈਮੋਕ੍ਰੇਸੀ ਦੇ ਵਿੱਚੋਂ ਜਾਂ ਮੈਨੂੰ ਇਹ ਸਾਰੇ ਸਿਸਟਮ 'ਚੋਂ ਸਮਝ ਆਈ ਆ ਵੀ ਜਿਹੜੀ ਚੀਜ਼ ਡਿਸਕਸ਼ਨ ਤੋਂ ਹੱਲ ਹੁੰਦੀ ਹੋਵੇ, ਮੈਨੂੰ ਲੱਗਦਾ ਉਹਦਾ ਹਰਜ ਕੋਈ ਨਹੀਂ ਹੁੰਦਾ, ਉਹਦਾ ਤਾਂ ਕਰ ਦੇਣਾ ਚਾਹੀਦਾ, ਉਹਦੇ 'ਤੇ ਬੇਸਿਕਲੀ ਆਮ ਲੋਕਾਂ ਦੀ ਰਾਏ ਆ, ਆਮ ਮਤ ਹੈ ਵੀ ਉਹ ਜਿਹੜਾ ਉਹ ਸਾਨੂੰ ਕਰਨ ਦੀ ਜ਼ਰੂਰਤ ਹੈਗੀ ਆ।
देश दुनिया की हर खबर से नज़र रखने के लिए हुण साडा डेली इंटरनेशनल एडिशन पढ़ने के लिए लॉग इन करो साडी वैबसाइट से www.apnapunjabmedia.com ते से दे नाल ही तुसी इत्थे साडा डेली ई पेपर भी पढ़ सकते हो ते जल्द ही विजिट करो साडी वैबसाइट से।